ਇੱਕ ਭਿਆਨਕ ਟੱਕਰ ਦੇ ਵਿੱਚ 5 ਸਾਲਾ ਬੱਚੀ ਦੀ ਮੌਤ ਹੋ ਗਈ। ਆਮੋ ਸਾਹਮਣੇ ਤੋਂ 2 ਗੱਡੀਆਂ ਦੀ ਹੋਈ ਭਿਆਨਕ ਟੱਕਰ, ਹਾਦਸੇ ਵਿੱਚ 5 ਲੋਕ ਹੋਏ ਜ਼ਖਮੀ। ਜੇਲ੍ਹ ਤੋਂ ਪਤੀ ਨਾਲ ਮੁਲਾਕਾਤ ਕਰਕੇ ਪਰਤ ਰਹੀ ਸੀ ਮਹਿਲਾ। ਬੱਚੀ ਦਾ ਪਰਿਵਾਰ ਮੱਥਾ ਟੇਕ ਕੇ ਆ ਰਿਹਾ ਸੀ ਵਾਪਸ। ਦੱਸਦੇ ਕਿ ਇੱਕ ਭਿਆਨਕ ਹਾਦਸਾ ਹੋਇਆ ਜਿਸ ਦੇ ਵਿੱਚ ਇੱਕ 5 ਸਾਲਾ ਬੱਚੀ ਦੀ ਮੌਤ ਹੋ ਗਈ ਹੈ ਤੇ 5 ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਮਿਲੀ ਜਾਣਕਾਰੀ ਅਨੁਸਾਰ ਆਮੋ ਸਾਹਮਣੇ ਤੋਂ 2 ਕਾਰਾਂ ਦੀ ਟੱਕਰ ਹੋ ਗਈ, ਜਿਸ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਕਾਰ ਰੋਂਗ ਸਾਈਡ ਤੋਂ ਆ ਰਹੀ ਸੀ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਸੁਲਤਾਨਪੁਰ ਲੋਧੀ ਕਪੂਰਥਲਾ ਮਾਰਗ ਤੇ ਇਹ ਹਾਦਸਾ ਵਾਪਰਿਆ ਸੀ ਤੇ ਇਸ ਦੇ ਵਿੱਚ 5 ਸਾਲਾ ਮਾਸੂਮ ਬੱਚੀ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਸਵਿਫਟ ਕਾਰ ਜਿਸ ਨੂੰ ਕਮਲਦੀਪ ਸਿੰਘ ਚਲਾ ਰਿਹਾ ਸੀ, ਜੋ ਆਪਣੇ ਪਰਿਵਾਰ ਪ੍ਰਭਜੋਤ ਕੌਰ, ਗੁਰਨੂਰ ਸਿੰਘ, ਅਗਮਜੋਤ ਕੌਰ ਸਵਾਰ ਸੀ ਤੇ ਗੁਰਦੁਆਰਾ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਡਡਵਿੰਡੀ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਤੇ ਇਸ ਦੌਰਾਨ ਸੜਕ ਹਾਦਸਾ ਵਾਪਰ ਜਾਂਦਾ ਹੈ, ਜਿਸ ਦੇ ਵਿੱਚ ਅਗਮਜੋਤ ਕੌਰ, ਜੋ ਕਿ 5 ਸਾਲਾਂ ਦੀ ਬੱਚੀ ਸੀ, ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਜਦਕਿ ਕਾਰ 'ਚ ਸਵਾਰ ਕੁਝ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਦੂਸਰੇ ਪਾਸੇ ਇਨੋਵਾ ਗੱਡੀ ਨੂੰ ਰਵੀ ਚਲਾ ਰਿਹਾ ਸੀ ਤੇ ਉਹਨਾਂ ਨਾਲ ਸੁਮਨ, ਜੋ ਕਿ ਕਪੂਰਥਲਾ ਜੇਲ੍ਹ ਦੇ ਵਿੱਚ ਆਪਣੇ ਪਤੀ ਦੇ ਨਾਲ ਮੁਲਾਕਾਤ ਕਰਕੇ ਵਾਪਸ ਪਰਤ ਰਹੇ ਸੀ, ਉਹ ਵੀ ਗੰਭੀਰ ਜ਼ਖਮੀ ਹੋ ਜਾਂਦੇ ਨੇ। ਉਧਰ ਜ਼ਖਮੀਆਂ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਇਲਾਜ ਦੇ ਲਈ ਭਰਤੀ ਕਰਵਾ ਦਿੱਤਾ ਗਿਆ, ਜਿੱਥੇ ਡਾਕਟਰਾਂ ਨੇ ਜ਼ਖਮੀਆਂ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਉਹਨਾਂ ਨੂੰ ਜਲੰਧਰ ਰੈਫਰ ਕਰ ਦਿੱਤਾ ਹੈ। ਐਕਸੀਡੈਂਟ ਦੇ ਕਾਰਨਾਂ ਦਾ ਫਿਲਹਾਲ ਪੱਕਾ ਨਹੀਂ ਪਤਾ ਲੱਗ ਸਕਿਆ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸੁਲਤਾਨਪੁਰ ਨੂੰ ਬੇਰ ਸਾਹਿਬ ਚੱਲੇ ਸੀ ਮੱਥਾ ਟੇਕਣ। ਹਾਂਜੀ, ਆਮੋ ਸਾਹਮਣੇ ਜੀ ਇੱਧਰੋਂ ਰੋਂਗ ਸਾਈਡ ਜਾ ਕੇ ਗੱਡੀ ਮਾਰਤੀ ਆ, ਪਤਾ ਨਹੀਂ ਕੀ ਚੱਕਰ ਸੀਗਾ ਜਿਹੜਾ ਇੱਧਰੋਂ ਜਾ ਰਿਹਾ ਸੀਗਾ। ਕਾਰ ਦੇ ਵਿੱਚ ਸਾਡੇ 3 ਬੱਚੇ ਸੀਗੇ, ਇੱਕ ਕਮਲ ਦੀ ਮੇਰਾ ਭਤੀਜਾ, ਇੱਕ ਉਹਦੀ ਵਾਈਫ ਸੀ ਨਾਲ। ਹਾਂਜੀ, ਚਾਰ ਮਰੀਜ਼ਾਂ ਦੀ ਬਹੁਤ ਸੀਰੀਅਸ ਹਾਲਤ ਹੈ ਜੀ। ਇੱਥੇ ਇਹਨਾਂ ਨੇ ਜਵਾਬ ਦਿੱਤਾ, ਹੁਣ ਜਲੰਧਰ ਰੈਫਰ ਕੀਤੇ ਆ ਜੀ। ਗੁੜੀਆ ਦੀ ਐਕਸਪੇਅਰ ਹੋ ਗਈ ਆ, 5 ਸਾਲ ਦੀ ਸਾਡੀ ਦਾਦਾ ਦੀ ਭਤੀਜੀ ਆ, ਸਾਡੀ ਪੋਤੀ ਆ ਜੀ, ਐਕਸਪੇਅਰ ਹੋ ਗਈ ਆ। ਦੇਖ ਸਕਦੇ ਆ ਤੁਸੀਂ ਡੈਡ ਬਾਡੀ ਪਈ ਆ। ਹਾਂਜੀ, ਉਹਦੀ ਵੀ ਹਾਲਤ ਬਹੁਤ ਸੀਰੀਅਸ ਆ। ਹੁਣ ਤੁਹਾਨੂੰ ਦੱਸਿਆ ਸਾਡੇ ਕਮਲਦੀਪ ਜਿਹੜਾ, ਉਹਦੇ ਵਾਈਫ ਜਿਹੜੀ ਆ ਪ੍ਰਭਜੋਤ ਕੌਰ, ਉਹਨਾਂ ਦੀ ਬਹੁਤ ਸੀਰੀਅਸ ਹਾਲਤ ਆ, ਉਹ ਰੈਫਰ ਕੀਤੇ ਆ ਜਲੰਧਰ, ਅਜੇ ਜਾ ਹੀ ਰਹੇ ਆ। 10-15 ਮਿੰਟ ਹੋਏ ਉਹਨਾਂ ਨੂੰ ਤੋਰਿਆ ਇੱਥੋਂ ਐਂਬੂਲੈਂਸ 'ਚ। ਬੱਚੇ ਦੀ 8-9 ਮਹੀਨੇ ਦੀ, ਹਾਂਜੀ, ਧਾਕੇ ਦੀ ਛੋਟਾ ਬੇਟਾ। ਹਾਂਜੀ, ਇਹ ਗੁੜੀਆ ਐਕਸਪੇਅਰ ਹੋ ਗਈ ਆ, 4-4.5 ਸਾਲ ਦੀ, ਦੇਖ ਸਕਦੇ ਹੋ ਤੁਸੀਂ, ਔਰ ਡੈਡ ਬਾਡੀ ਪਈ ਆ ਜੀ, ਰੋਂਗ ਸਾਈਡ ਲਿਜਾ ਕੇ ਗੱਡੀ ਮਾਰਤੀ ਆ। ਸਾਨੂੰ ਨਹੀਂ ਪਤਾ ਵੀ ਕੀ ਹੈ, ਤੈਨੂੰ ਹੋਇਆ ਮੁੰਡੇ ਨੂੰ, ਆ ਬੀੜ ਜੀ ਆ ਉਹਦੇ ਸਾਹਮਣੇ, ਜਿੱਥੋਂ ਕਾ ਫੌਜੀ ਕਲੋਨੀ ਨੂੰ ਰਾਹ ਦੇ ਮੁੜ ਰਹਾ, ਉਹਦੇ ਉਰਲੀ ਸਾਈਡ ਤੇ ਜੀ। ਹਾਂਜੀ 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 ਹਾਂਜੀ, ਚੱਲ ਇਹ ਵਾਲੇ ਤੋਂ। ਹਾਂਜੀ ਹਾਂਜੀ, ਪਟਨਾਇਕ ਕਪੂਰਥਲੇ ਆਉਂਦਾ ਸੀਗੇ ਤੇ ਇੱਥੇ ਆਣ ਕੇ ਤੇ ਇੱਥੇ ਆ ਹੋ ਗਿਆ ਐਕਸੀਡੈਂਟ। ਕੋਈ ਕਾਰਨ ਪਤਾ ਲੱਗਾ ਐਕਸੀਡੈਂਟ ਦਾ? ਕੀ ਕਾਰਨ ਕੋਈ ਪਤਾ ਨਹੀਂ ਲੱਗਾ। ਉਹ ਜਿਹੜੇ ਬੰਦੇ ਆਮੋ ਸਾਹਮਣੇ ਹੋਏ, ਆਮੋ ਸਾਹਮਣੇ ਗੱਡੀ ਵੱਜੀ, ਅਸੀਂ ਤਾਂ ਜਾ ਕੇ ਵੇਖਿਆ ਆਮੋ ਸਾਹਮਣੇ ਗੱਡੀ ਦੇ ਵਿੱਚ 2 ਜਣੇ। ਕਿੱਦਾਂ ਦੀ ਹਾਲਤ? ਹਾਲਤ ਬਹੁਤ ਉਹਨਾਂ ਦੀ ਮਾੜੀ ਕਪੂਰਥਲੇ ਲੱਗਦਾ। ਕੀ ਕੀ ਨਾਮ ਸੀ? ਇੱਕ ਦਿਨ ਸੁਮਨ ਆ ਤੇ ਇੱਕ ਨਗਰ ਆ ਵੀ। ਕਿੱਥੋਂ ਆ ਰਹੇ ਸੀ? ਕਪੂਰਥਲੇ ਤੋਂ ਆ ਰਹੇ ਸੀ, ਉੱਥੇ ਕਚਹਿਰੀ 'ਚ ਆ ਰਹੇ ਸੀਗੇ ਮੁੰਡੇ ਤੇ, ਅੱਜ ਸੀਗੀ ਜਮਾਨਤ ਦੀ ਤਰੀਕ ਤੋਂ ਉੱਥੇ ਗਏ ਸੀ। ਕਿੰਨੀ ਕਿੰਨੀ ਉਮਰ ਆ? ਉਮਰ ਹੋਊਗੀ ਮੁੰਡੇ ਦੀ ਕੋਈ 30 ਸਾਲ ਦਾ। ਇੱਕ ਦਾ ਘਰ ਵਾਲੀ ਆ ਜਿਹੜਾ ਜੇਲ੍ਹ 'ਚ ਆ। 30 ਸਾਲ ਮੁੰਡੇ ਦੀ ਹੋਣੀ ਆ ਤੇ ਵੋਟੀ ਦੀ ਉਹਦੀ ਵੀ 30 ਸੀ। ਦੋਨੇ ਉੱਥੇ ਰੈਫਰ ਕਰਦੇ? ਹਾਂਜੀ, ਅੱਗੇ ਕਰਦੇ।
ਹਾਂਜੀ, ਇੱਕ ਐਮਰਜੈਂਸੀ ਆਈ ਹੈ ਸਾਡੇ ਕੋਲ ਜਿਹਦੇ 'ਚ 6 ਰੋਡ ਸਾਈਡ ਐਕਸੀਡੈਂਟ ਨਾਲ ਪੇਸ਼ੈਂਟ ਆਏ ਸੀਗੇ। ਉਹਨਾਂ 'ਚੋਂ ਪੇਸ਼ੈਂਟਸ ਦੇ ਨਾਮ ਸੀਗੇ ਕਮਲਦੀਪ ਸਿੰਘ, ਗੁਰਨੂਰ ਸਿੰਘ ਅਤੇ ਅਗਮਜੋਤ ਕੌਰ ਐਂਡ ਪ੍ਰਭਜੀਤ ਕੌਰ, ਜਿਹੜੇ ਕਿ ਡਡਵਿੰਡੀ ਦੇ ਰਹਿਣ ਵਾਲੇ ਸੀਗੇ। ਇਹਨਾਂ 'ਚੋਂ ਇੱਕ ਬੱਚੀ ਹੈ ਅਗਮਜੋਤ ਕੌਰ, ਜਿਹਦੀ ਕਿ ਮੌਕਾ ਵਾਰਦਾਤ 'ਤੇ ਮੌਤ ਹੋ ਗਈ ਸੀਗੀ, ਅਤੇ ਸਾਡੇ ਕੋਲ ਬਰੋਡ ਡੈਡੀ ਆਏ ਸੀਗੇ। ਅਤੇ ਇੱਕ 2 ਪੇਸ਼ੈਂਟਸ ਹੋਰ ਸੀਗੇ, ਰਵੀ ਅਤੇ ਸੁਮਨ, ਉਹ ਚੰਡੀਗੜ੍ਹ ਬਸਤੀ ਦੇ ਰਹਿਣ ਵਾਲੇ ਆ, ਅਤੇ ਉਹ ਸਾਰੇ ਪੇਸ਼ੈਂਟ ਸੀਰੀਅਸ ਹੋਣ ਕਰਕੇ ਇੱਥੋਂ ਰੈਫਰ ਕਰ ਦਿੱਤੇ ਗਏ ਨੇ।